चलता आ रहा है। तो क्या ये आप खेल तमाशा देखने के लिए तैयार है? अगर तैयार है तो बजाए ताली। तालीम को फैलाना है।
क्यों ना बोलिए? आपा सुरा दिया गन्ना सुन के ते कामीर जी जा पिए के होन साडे घर की तो हालात चंगे होन के ओ भाई ओ ते गन्ना ठीक ने लेकिन एक औरत को कोट कौन पाएगा ओन ते पीछे कौन चलाएगा एक ते औरत हां तो गैर मतलब ओ भाई तुसी एक गल के में पड़ गए हो कि साडे मुल्क च उमर माइनॉरिटी ते भी हक होने ते सियासी अमल च हिस्सा लेना उन्हें का हक है ओ हद तो हो गई है ओने कोरत इलेक्शन ते खलोएगी ओ सानू ए मंजूर नहीं पर सानू ए मंजूर है असी आपा सुखरा के नाल आ अरे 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 ओ तुसी ते आपा च लड़ी जांदे हो ओ यार इत्थे साडा सियासी खेल है झूठे लारे लाणा दे रहे हो
ਮਾੜੇ ਬੰਦੇ ਨੂੰ ਸੁਣਦਾ ਹੀ ਨਹੀਂ ਬਸ ਕਰੋ ਹੁਣ ਚਾਹੀਦਾ ਉਹ ਮੈਂ ਤੇ ਕਹਿੰਦਾ ਵਾ ਚੌਧਰੀ ਨੂੰ ਵੋਟ ਪਾਉਣ ਨਾਲ ਚੰਗਾ ਹੈ ਕਿ ਆਪਾਂ ਵੋਟ ਹੀ ਨਾ ਪਾਈਏ ਨਾ ਪੁੱਤਰ ਦਾ ਇੰਜਟੀਆਂ ਗੱਲਾਂ ਨਹੀਂ ਕਰੀ ਦੀਆਂ ਹੁਣ ਤੇ ਸਾਡਾ ਕੌਮੀ ਫਰੀਜ਼ਾ ਹੈ ਔਰ ਇਹਨੂੰ ਸਾਨੂੰ ਜ਼ਰੂਰ ਪਾਣਾ ਚਾਹੀਦਾ ਹਾਂ ਮਾਂ ਨਾਲੇ ਸਾਨੂੰ ਆਪਣਾ ਵੋਟ ਜ਼ਾਇਆ ਨਹੀਂ ਕਰਨਾ ਚਾਹੀਦਾ ਉਹ ਗੱਲ ਤੇ ਬਈ ਤੁਸੀਂ ਸਾਰੇ ਠੀਕ ਕਰਦੇ ਹੋ ਪਰ ਤੁਹਾਨੂੰ ਪਤਾ ਹੈ ਆਪਣੇ ਇਲਾਕੇ ਦਾ ਮੌਲਵੀ ਸਾਹਿਬ ਉਹ ਵੀ ਚੌਧਰੀ ਸਾਹਿਬ ਦੇ ਨਾਲ ਨੇ ਤੇ ਅਸੀਂ ਪਿੰਡ 'ਚ ਵੀ ਤਾਂ ਰਹਿਣਾ ਆਖਰ ਦੁਸ਼ਮਣੀ ਵੀ ਤਾਂ ਨਹੀਂ ਨਾ ਕਿਸੇ ਨਾਲ ਪਾ ਸਕਦਾ ਕੱਲ ਨੂੰ 100 ਕੰਮ ਪੈ ਸਕਦੇ ਤੇ ਆਖਰ ਵੋਟ ਤੇ ਤਾਂ ਕਿਸੇ ਨਾ ਕਿਸੇ ਨੂੰ ਪਾਣਾ ਹੀ ਹੈ ਨਾ ਭਾਈ ਜੇ ਇਹ ਗੱਲ ਹੈ ਨਾ ਤੇ ਵੋਟ ਤੇ ਅਸੀਂ ਆਪਾਂ ਸੁਗਰਾ ਨਹੀਂ ਪਾਵਾਂਗੇ ਹਾਂ ਮਾਂ ਠੀਕ ਹੈ ਅਸੀਂ ਆਪਾਂ ਵੋਟ ਆਪਾਂ ਸੁਗਰਾ ਨਹੀਂ ਪਾਵਾਂਗੇ ਆਖਰ ਉਹ ਵੀ ਤੇ ਸਾਡੇ ਇਲਾਕੇ ਦੀ ਹੈ ਬਾਜੀ ਫਰਾ ਕਰਨਗੇ ਸਾਹ ਬਾਜੀ ਲੰਘ ਗਿਆ ਹੋ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਬਾਜੀ ਕਿਵੇਂ ਆਏ ਸੋ ਤੁਹਾਨੂੰ ਤੇ ਪਤਾ ਹੈ ਕਿ ਆਪਾਂ ਸੁਬਹ ਇਲੈਕਸ਼ਨਾਂ ਤੇ ਖੜੀ ਹੋਈ ਹੈ ਬਸ ਇਸੇ ਸਿਲਸਿਲੇ ਚ ਆਈ ਸਾਂ ਇਹ ਤਾਂ ਬੜੀ ਚੰਗੀ ਗੱਲ ਹੈ ਕਿ ਆਪਾਂ ਸੁਬਹ ਇਲੈਕਸ਼ਨਾਂ ਚ ਖਲੋ ਰਹੇ ਹਾਂ ਇਹ ਤੇ ਸਾਡੇ ਲਈ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਔਰਤਾਂ ਵੀ ਉੱਥੇ ਖੜੀ ਹੋ ਗਈ ਪਰ ਬਾਜੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਚੌਧਰੀ ਸਾਹਿਬ ਵੀ ਇਲੈਕਸ਼ਨ ਤੇ ਖੜੇ ਹੋਏ ਨੇ ਉਹ ਮੈਨੂੰ ਨਹੀਂ ਲੱਗਦਾ ਬਾਜੀ ਸੁਬਹ ਕਾਮਯਾਬ ਹੋ ਸਕੇਗੀ ਭਾਈ ਤੁਸੀਂ ਮਾਇੂਸੀ ਦੇ ਗੱਲਾਂ ਕਿਉਂ ਕਰਦੇ ਹੋ ਉਹਨੇ ਇੰਜ ਉਹਦਾ ਡਰ ਕੇ ਘਰ ਤੇ ਨਾ ਬੈਠ ਸਕਦੇ ਬਾਜੀ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਜੇ ਔਰਤਾਂ ਦੀ ਮਰਜ਼ੀ ਨਹੀਂ ਤੇ ਵੱਡੇ ਤੋਂ ਵੱਡਾ ਮਸਲਾ ਵੀ ਹੱਲ ਹੋ ਜਾਂਦਾ ਹੈ ਉਹ ਸਾਰੀਆਂ ਗੱਲਾਂ ਛੱਡੋ ਉਹ ਬਾਜੀ ਦੱਸੋ ਤੁਸੀਂ ਆਏ ਕਿਵੇਂ ਸੀ ਹਾਂ ਮੈਂ ਤੁਹਾਨੂੰ ਇਹ ਦੱਸਣਾ ਹੈ ਸਾ ਕਿ ਕੱਲ ਆਪਾਂ ਸੁਖਰਾ ਨੇ ਸ਼ਨਾਖਤੀ ਕਾਰਡ ਬਣਾਉਣ ਲਈ ਗੱਡੀ ਬੁਲਾਈ ਤੇ ਜਿੰਨਾ ਜਿੰਨਾ ਦੇ ਸ਼ਨਾਖਤੀ ਕਾਰਡ ਨਹੀਂ ਬਣੇ ਉਹ ਆਪਣੇ ਸ਼ਨਾਖਤੀ ਕਾਰਡ ਜ਼ਰੂਰ ਬਣਵਾ ਲਿਓ ਹਾਂ ਬਾਜੀ ਇਹ ਤੇ ਤੁਸੀਂ ਬੜੀ ਚੰਗੀ ਗੱਲ ਦੱਸੀ ਹੈ ਮੈਂ ਕੱਲ ਸਾਰੀਆਂ ਮੈਂ ਆਪਣਾ ਸ਼ਨਾਖਤੀ ਕਾਰਡ ਬਣਾਉਣਗੀ ਆਪਣੀਆਂ ਭੈਣਾਂ ਨੂੰ ਦੇ ਦੇਵਾਂਗੀ ਅਤੇ ਆਨਲਾਈਨ ਇਲੈਕਸ਼ਨ 'ਚ ਵੋਟ
भाई वोट पाना ताड़ा काम है, सानू लंगड़े लूलियां नु कौन पुछदा है। भरावा मैं यूज क्यों होता है, ए मुल्क साडे सारेयां दा है और असि इस मुल्क दे बराबर दे शहरी हां। ओए ओ ते गल ठीक है, मगर एडियां लंबियां लंबियां लाइनां लगियां हुंदियां ने, ਇਹ ਵੀ ਨਹੀਂ ਪਤਾ ਹੁੰਦਾ ਕਿ ਵੋਟਰ ਲਿਸਟ 'ਚ ਨਾ ਹੈਗਾ ਕਿ ਨਹੀਂ ਹੈਗਾ, ਨਾ ਕੋਈ ਨਾ ਮੈਂ ਤਾਂ ਨਹੀਂ ਵੋਟ ਪਾਉਣਾ। ਉਹ ਚਾਚਾ ਕਿਉਂ ਪਰੇਸ਼ਾਨ ਹੁੰਦਾ, ਉਹ ਪਿਛਲੀ ਦਫ਼ਾ ਵੀ ਮੇਰੀ ਡਿਊਟੀ ਲੱਗੀ ਸੀ ਉੱਥੇ ਅੱਜ ਕੀ ਵੀ ਲੱਗ ਗਈ, ਤੈਨੂੰ ਕਹੀ ਕਿ ਆਪਣਾ ਸ਼ਰਾਬ ਕਾਰਡ ਲੈ ਕੇ ਜੁੱਤੇ ਆ ਗਏ, ਅੱਗੋਂ ਮੇਰਾ ਕੰਮ ਹੈ ਇਹਦੇ ਨਾਲ ਨਾਲ ਇਹ ਗੱਲ ਰੱਖ ਲਿਓ ਕਿ ਇਲੈਕਸ਼ਨ ਵਾਲੇ ਦਿਨ ਮਾਜ਼ੂਰ ਲੋਕਾਂ ਦੇ ਬਜ਼ੁਰਗਾਂ ਦੀ ਕਸੂਤੀ ਇੰਤਜ਼ਾਮ ਕੀਤਾ ਜਾਂਦਾ ਹੈ ਤਾਂ ਕਿ ਉਹਨਾਂ ਨੂੰ ਵੋਟ ਪਾਉਣ 'ਚ ਕੋਈ ਪਰੇਸ਼ਾਨੀ ਨਾ ਹੋਵੇ। ਮੈਂ ਤੇ ਕਿਹਨੀ ਆ ਤੁਸੀਂ ਸਾਰੇ ਵੋਟ ਪਾ ਜ਼ਰੂਰ ਆਇਓ ਤਾਂ ਕਿ ਤੁਹਾਡੇ ਮਸਲੇ ਹੱਲ ਹੋ ਸਕਣ। ਬਾਜੀ ਵੋਟ ਦੇ ਕੋਲੇ ਅਸਾਂ ਤਾਂ ਪਰਦੇ ਆ ਰਹੇ ਆ ਪਰ ਹੁੰਦਾ ਕੱਖ ਵੀ ਨਹੀਂ ਹੈ। ਆਪਾ ਬੱਚੇ ਬਿਮਾਰ ਹੋ ਗਏ ਤੇ ਸਾਨੂੰ ਸ਼ਹਿਰ ਲੈ ਕੇ ਜਾਣਾ ਪੈਂਦਾ, ਸਾਡੇ ਪਿੰਡ 'ਚ ਤਾਂ ਕੋਈ ਜਾਇਦਾਦ ਡਿਸਪੈਂਸਰੀ ਨਹੀਂ ਹੈ, ਇੱਥੇ ਕੋਈ ਸੱਚਾ ਬੱਚਾ ਦਾ ਸੈਂਟਰ ਵੀ ਨਹੀਂ ਹੈ। ਉਹ ਸੜਕਾਂ ਤੇ ਟੁੱਟੀਆਂ ਆ ਰਹੇ ਗੱਟਰਾਂ ਦੇ ਪਾਣੀ ਤੇ ਪੂਰਾ ਹੀ ਹਾਲ ਹੈ, ਪਰ ਨਮਾਜ਼ ਪੜਨ ਜਾਇਦਾ ਹੈ ਤੇ ਵਜ਼ੂ ਖਰਾਬ ਹੋ ਜਾਂਦਾ। ਇਲੈਕਸ਼ਨਾਂ ਦੇ ਦਿਨ ਕਾਰ ਨਹੀਂ ਪਵਾਉਣਗੇ ਤੇ ਕਿਸੇ ਤੋਂ ਨਾ ਡਰਾਂਗੇ ਤੇ ਜਦੋਂ ਮਰ